श्लोक महला पंजवा। कबीर धरती साध की तस्कर बैस है काहे, धरती पार ना ब्यापई ओन कौ लाहू लाहे। महला पंजवा। कबीर चावल कारणे तोख कौ मोहली लाए, संग को संगी बैसते तब पूछे धर्म राय। पौड़ी आपे ही वाड़ पर आपे ही वाड़ परवार, आप एकातिया अपनी कीमत आप, आपे ही जातिया सब किछ आपे आप, आप उपन्या अपना कीता आप, आप वरन्या धन सो तेरा थान जिथै तू उठा, धन सो तेरे भगत जिनी सच तू डिठा। जिस नौ तेरी दया सलाहे सोए तुद, जिस गुर भेटे नानक निर्मल सोई सुध। सलोक महला पंजवा। फरीदा भूम रंगावली मंझ वेसूला बाग, जो नर पीर निवाजया तिना अंच ना लाग। महला पंजवा। फरीदा उम्र सुहावड़ी संग सुवनड़ी देह, विरले के पाइयन जिना प्यारे नेह। पौड़ी जाप तप संजम दया धर्म, जिस देह सो पाए, जिस बुझाए है अगन आप सो नाम त्याए। अंतर जामी अगम पुरख एक दृष्ट दिखाए, साध संगत कै आसरै प्रभ स्यो रंग लाए। औगण काट मुख उज्जला हर नाम तराए, जन्म मरण भौ कट्योन फिर जोन ना पाए। अंध कूप ते काडियन लड़ आप फड़ाए, नानक बख्श मिलायन रखे गाल लाए। सलोक महला पंजवा। मुहब्बत जिस खुदाए दी रता रंग चलूल, नानक विरले पाई है ते सजान कीम ना मूल। महला पंजवा। अंदर विद्या सच नाए बाहर भी सच डिठोम, नानक रव्या हब थाए वाण त्रिण त्रिपवन रोम। पौड़ी आपे कीतो रचन आपे ही रत्या, आपे होयो एक आपे बहु पत्या। आपे सबना मंझ आपे बाहरा, आपे जान है दूर आपे ही जाहरा। आपे हो है गुपत आपे पर गटिया, कीमत किसे ना पाए तेरी थटिया। गहर गभीर अथाह अपार अगणत तू, नानक वरता एक इको एक तू सुध। सत्संग जी, रामकली जी दूसरी बार संपूर्ण होई है। रामकली राग विच तीन वारां आउंदियां हन। ये जो तीसरी वार आरंभ हो रही है, इस वार नूं टिक्के दी वार भी कहिंदे हन, रामकली दी वार भी कहिंदे हन ते सत्ते बलवंडे दी वार भी कहिंदे हन। तो इस वार दा जो इतिहास श्री गुर प्रताप सूरज ग्रंथ विच महाकवि भाई साहब संतोख सिंह जी ने लिखिया है, किस कारण करके ये वार सतगुरु जी ने उच्चारण की। सतगुरु जी दे कोल भाई राय सत्ता ते बलवंड, राय बलवंड ये दो दरबार साहब दे कीर्तनीय सन, जो गुरु नानक साहब जी दे समय तो ही कीर्तन दी सेवा डूम मिराशी परिवार को प्राप्त हुई है। भाई साहब भाई मरदाना जी के बारे भाई गुरदास जी लिखते ने, भला रबाब बजाए दा मजलस मरदाना मिराशी। फिर उन्होंने पुत्र भाई रजादा ते भाई सजादा गुरु अंगद देव जी गुरु अमरदास जी के समय तक कीर्तन करते रहे। फिर ये दोवें भाइयों ने गुरु अर्जन देव जी के समय कीर्तन की सेवा की, जिन्हों का नाम राय बलवंड ते सत्ता डूम है।
ਇਹ ਦੋਵੇਂ ਭਾਈ ਗੁਰੂ ਦਰਬਾਰ 'ਚ ਕੀਰਤਨ ਕਰਦੇ ਸਨ। ਇਹਨਾਂ ਨੇ ਆਪਣੀ ਭੈਣ ਦੇ ਵਿਆਹ 'ਤੇ ਗੁਰੂ ਸਾਹਿਬ ਜੀ ਕੋਲੋਂ ਮਾਇਆ ਦੀ ਮੰਗ ਕੀਤੀ। ਸਤਿਗੁਰੂ ਜੀ ਨੇ 100 ਰੁਪਈਆ ਇਹਨਾਂ ਨੂੰ ਦੇਣਾ ਕੀਤਾ। ਇਹ ਕਹਿੰਦੇ ਵੀ ਸਾਨੂੰ 100 ਰੁਪਈਏ ਤੋਂ ਵੱਧ ਮਾਇਆ ਚਾਹੀਦੀ, ਇੱਕ ਦਿਨ ਦਾ ਚੜ੍ਹਾਵਾ ਸਾਨੂੰ ਸਾਰਾ ਮਿਲ ਜਾਵੇ। ਮਹਾਰਾਜ ਕਹਿਣ ਲੱਗੇ, ਭਾਈ ਕੱਲ੍ਹ ਜਿੰਨਾ ਚੜ੍ਹਾਵਾ ਚੜ੍ਹੇਗਾ ਉਹ ਸਾਰਾ ਹੀ ਤੁਹਾਨੂੰ ਦੇ ਦਿਆਂਗੇ। ਅਗਲੇ ਦਿਨ ਜਦੋਂ ਦਰਬਾਰ ਸਜਿਆ, ਕੀਰਤਨ ਹੋਇਆ, ਪਰ ਗੁਰੂ ਦਾ ਭਾਣਾ ਐਸਾ ਕਿ ਚੜ੍ਹਾਵਾ ਬਹੁਤ ਘੱਟ ਚੜ੍ਹਿਆ, ਗੁਰੂ ਦਰਬਾਰ 'ਚ ਮਾਇਆ ਘੱਟ ਆਈ। ਅਤੇ ਉਹ ਜਿੰਨੀ ਆਈ ਗੁਰੂ ਸਾਹਿਬ ਨੇ ਆਖਿਆ, ਭਾਈ ਲੈ ਲਓ। ਇਹ ਕਹਿੰਦੇ ਇਹ ਤਾਂ ਘੱਟ ਹੈ। ਮਹਾਰਾਜ ਕਹਿੰਦੇ ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਇੱਕ ਦਿਨ ਦਾ ਜਿੰਨਾ ਚੜ੍ਹਾਵਾ ਉਹ ਦਿਓ, ਅਸੀਂ ਤਾਂ ਤੁਹਾਨੂੰ ਪਹਿਲਾਂ ਮਾਇਆ ਦਿੰਦੇ ਸੀ। ਇਹ ਗੁਰੂ ਸਾਹਿਬ ਨਾਲ ਰੁੱਸ ਕੇ ਚਲੇ ਗਏ। ਜਦੋਂ ਰੁੱਸ ਕੇ ਆਪਣੇ ਘਰ ਜਾ ਬੈਠੇ ਅਤੇ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਭੇਜਿਆ ਵੀ ਜਾਓ ਭਾਈ, ਗੁਰੂ ਕੇ ਕੀਰਤਨੀਏ ਹਨ, ਉਹਨਾਂ ਨੂੰ ਬੁਲਾ ਕੇ ਲਿਆਓ। ਮਾਇਆ ਦੀ ਕੋਈ ਗੱਲ ਨਹੀਂ, ਜਿੰਨੀ ਕਹਿਣਗੇ ਉੱਨੀ ਦੇ ਦਿਆਂਗੇ, ਪਰ ਦਰਬਾਰ ਦੇ ਵਿੱਚ ਕੀਰਤਨ ਤਾਂ ਕਰਨ। ਉੱਥੇ ਉਹਨਾਂ ਨੂੰ ਹੰਕਾਰ ਆ ਗਿਆ, ਸੂਖਮ ਹਉਮੈ ਦਾ ਭਾਵ। ਇਹ ਹਰ ਇੱਕ ਬੰਦੇ ਦੇ ਮਨ ਵਿੱਚ ਰਹਿੰਦਾ ਹੈ ਕਿ ਜੇ ਮੈਂ ਨਾ ਹੋਵਾਂ ਤਾਂ ਸੰਸਾਰ ਹੀ ਨਹੀਂ ਚੱਲ ਸਕਦਾ। ਉਹ ਮਨ ਦੇ ਵਿੱਚ ਹਉਮੈ ਆ ਗਈ ਵੀ ਜੇ ਅਸੀਂ ਨਾ ਹੋਈਏ ਤਾਂ ਗੁਰੂ ਦਰਬਾਰ 'ਚ ਕੀਰਤਨ ਕੌਣ ਕਰੇਗਾ? ਸਾਡੇ ਤੋਂ ਬਿਨਾਂ ਗੁਰੂ ਸਾਹਿਬ ਦੇ ਦਰਬਾਰ ਦੀ ਸੋਭਾ ਹੀ ਨਹੀਂ। ਐਸੇ ਹੰਕਾਰ ਦੇ ਭਾਵ ਵਿੱਚ ਉਹਨਾਂ ਨੇ ਸਿੱਖਾਂ ਨੂੰ ਵਾਪਸ ਮੋੜ ਦਿੱਤਾ। ਫਿਰ ਮਹਾਰਾਜ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਭੇਜਿਆ ਕਿ ਤੁਸੀਂ ਸਿਆਣੇ ਹੋ, ਗੁਰੂ ਕੇ ਕੀਰਤਨੀਆਂ ਨੂੰ ਸਤਿਕਾਰ ਨਾਲ ਬੁਲਾ ਕੇ ਲਿਆਓ। ਕਹਿੰਦੇ ਭਾਈ ਗੁਰਦਾਸ ਜੀ ਨੂੰ ਵੀ ਇਹਨਾਂ ਰਬਾਬੀਆਂ ਨੇ, ਭਾਈ ਸੱਤੇ ਅਤੇ ਬਲਵੰਡੇ ਨੇ ਜਵਾਬ ਦੇ ਦਿੱਤਾ। ਫਿਰ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਗਏ, ਉਹਨਾਂ ਨੂੰ ਵੀ ਜਵਾਬ ਦੇ ਦਿੱਤਾ। ਖੁਦ ਪੰਜਵੇਂ ਪਾਤਸ਼ਾਹ ਮਹਾਰਾਜ ਆਪ ਚੱਲ ਕੇ ਇਹਨਾਂ ਦੇ ਘਰ ਗਏ, ਕਿਉਂਕਿ ਸਤਿਗੁਰੂ ਸਾਨੂੰ ਨਿਮਰਤਾ ਵੀ ਸਿਖਾ ਰਹੇ ਸਨ। ਸਤਿਗੁਰੂ ਸਾਨੂੰ ਬਾਣੀ ਦਾ, ਕੀਰਤਨੀਏ ਸਿੰਘਾਂ ਦਾ ਸਤਿਕਾਰ ਕੀ ਕਰਨਾ ਇਹ ਵੀ ਦੱਸ ਰਹੇ ਸਨ। ਆਪ ਮਹਾਰਾਜ ਚੱਲ ਕੇ ਗਏ, ਭਾਈ ਸੱਤੇ ਬਲਵੰਡੇ ਨੂੰ ਆਵਾਜ਼ ਮਾਰੀ, ਉਹਨਾਂ ਨੇ ਅੱਗੋਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕੀਤਾ ਅਤੇ ਬੜੇ ਹੰਕਾਰ 'ਚ ਬੈਠੇ ਰਹੇ। ਮਹਾਰਾਜ ਨੇ ਆਖਿਆ, ਚਲੋ ਭਾਈ, ਗੁਰੂ ਦਰਬਾਰ 'ਚ ਪਰਮੇਸ਼ਰ ਦੀ ਬਾਣੀ ਦਾ ਕੀਰਤਨ ਕਰੋ, ਸੰਗਤਾਂ ਉਡੀਕ ਰਹੀਆਂ ਨੇ। ਕਹਿਣ ਲੱਗੇ, ਨਹੀਂ ਅਸੀਂ ਨਹੀਂ ਜਾਣਾ ਤੁਹਾਡੇ ਨਾਲ, ਤੁਸੀਂ ਸਾਨੂੰ ਕੀ ਦਿੰਦੇ ਹੋ, ਸਾਡਾ ਕੀ ਸਤਿਕਾਰ ਕਰਦੇ ਹੋ, ਜੇ ਅਸੀਂ ਨਾ ਹੋਈਏ ਤਾਂ ਤੁਹਾਨੂੰ ਕੌਣ ਪੁੱਛੇ? ਤੁਹਾਡੇ ਦਰਬਾਰ 'ਚ ਅਸੀਂ ਕੀਰਤਨ ਕਰਦੇ ਹਾਂ ਤਾਂ ਹੀ ਸੰਗਤਾਂ ਆਉਂਦੀਆਂ ਨੇ। ਜੇ ਅਸੀਂ ਸੁਰੀਲੇ ਗਲੇ ਨਾਲ ਬਾਣੀ ਨਹੀਂ ਗਾਵਾਂਗੇ ਤਾਂ ਤੁਹਾਡੇ ਦਰਬਾਰ ਵਿੱਚ ਸੰਗਤ ਰੌਣਕ ਨਹੀਂ ਲੱਗੇਗੀ, ਸੋਭਾ ਨਹੀਂ ਹੋਵੇਗੀ। ਸਾਡੇ ਕਰਕੇ ਹੀ ਤੁਹਾਡੀ ਸੋਭਾ ਹੈ। ਤੁਹਾਡੇ ਵੱਡੇ ਗੁਰੂ ਵੀ ਇੱਥੋਂ ਤੱਕ ਤਾਂ ਗੁਰੂ ਅਰਜਨ ਦੇਵ ਜੀ ਸੁਣਦੇ ਰਹੇ। ਜਦੋਂ ਇਹ ਆਖਿਆ ਨਾ ਵੀ ਤੁਹਾਡੇ ਵੱਡੇ ਗੁਰੂ, ਉਹਨਾਂ ਨੂੰ ਵੀ ਸਾਡੇ ਕਰਕੇ ਹੀ ਪੁੱਛਿਆ ਜਾਂਦਾ ਸੀ। ਜੇ ਸਾਡੇ ਭਾਈ ਮਰਦਾਨਾ ਜੀ ਨਾ ਹੁੰਦੇ ਤਾਂ ਗੁਰੂ ਨਾਨਕ ਨੂੰ ਕਿਹਨੇ ਪੁੱਛਣਾ ਸੀ? ਭਾਈ ਮਰਦਾਨੇ ਨੇ ਕੀਰਤਨ ਕੀਤਾ ਤਾਂ ਹੀ ਗੁਰੂ ਨਾਨਕ ਦੀ ਸੋਭਾ ਹੋਈ। ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਨੂੰ ਰੋਹ ਆ ਗਿਆ। ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਸਾਡੀ ਨਿੰਦਾ ਕਰ ਲਈ, ਸਾਨੂੰ ਕੋਈ ਗੁੱਸਾ ਨਹੀਂ, ਪਰ ਤੁਸੀਂ ਤਾਂ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜੋ ਪਰਮੇਸ਼ਰ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਜੋਤੀ ਸਰੂਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਨ ਕਾਰਨ ਤੁਸੀਂ ਉਹਨਾਂ ਦੀ ਨਿੰਦਾ ਕਰਤੀ ਹੈ, ਇਹ ਵੱਡਾ ਪਾਪ ਹੈ, ਜਾਓ ਤੁਸੀਂ ਫਿੱਟ ਕੇ ਗਏ ਹੋ। ਇਹ ਬਚਨ ਮਹਾਰਾਜ ਦੀ ਰਸਨਾ ਤੋਂ ਨਿਕਲਿਆ, ਤੁਸੀਂ ਫਿੱਟ ਕੇ ਗਏ ਹੋ, ਗੁਰੂ ਦੀ ਨਿੰਦਾ ਕੀਤੀ, ਪਰਮੇਸ਼ਰ ਦੀ ਨਿੰਦਾ ਕੀਤੀ ਹੈ। ਇਹ ਕਹਿ ਕੇ ਸਤਿਗੁਰੂ ਜੀ ਵਾਪਸ ਆ ਗਏ ਅਤੇ ਸੰਗਤ ਨੂੰ ਹੁਕਮ ਦੇ ਤਾ, ਭਾਈ ਤੁਸੀਂ ਆਪ ਕੀਰਤਨ ਕਰੋ।